एक बार फिर सारा का परदेसी टीवी ते निका स्वागत है जी। इस तो पहला असीं गलबात कीती सीगी यूनाइटेड स्टेट्स के नुमाइंदे यूनाइटेड किंगडम यूके तो आए सीगे सन कौर जी, उन्हां नाल गल कीती सी। भाई साहब साडे नाल सुखविंदर ढिल्लों साहब ने। असीं साडे होर मेहमान नाल गलबात करांगे अमीक सिंह उन्हां नाल। सो दोनों वीरां मेरे वालों वाहिगुरू जी का खालसा वाहिगुरू जी की फतेह। सो ढिल्लों साहब नूं सारे जानते हैं जी, यूनाइटेड स्टेट्स नाल वाबस्ता काफ़ी समय तो यूनाइटेड स्टेट्स नाल लगे हुए जिन्ने प्रोग्राम्स ने टोरंटो कैनेडा के उन्होंने हैंडल करते हैं। अमीक सिंह जी थोड़ा स्वागत है परदेसी टीवी ते। सो पहला आपदे बारे श्रोतिਆਂ ਨੂੰ दसो बई तुसीं कित्थे पढ़दे हो, कित्थे तुहाडा बचपन लंघिया वा ते अजकल की कर रहे हो? सो मैं इत्थे जंपल ते कैनेडा च होई है जी ते मैं बीएससी खत्म कीती सी फ्रॉम ट्रेंट यूनिवर्सिटी इन पीटरबरो। सो ਉਹਦੇ ਬਾਅਦ ਫਿਰ ਮੈਂ ਸੋਚਿਆ ਕੁਛ ਹਾਲਾਤ ਇਹੋ ਜਿਹੇ ਬਣ ਗਏ ਸੀ ਕਿ ਸੋਚਣਾ ਲੱਗ ਪਿਆ ਕਿ ਕੁਛ ਕਰੀਏ। ਉਹ ਦਿਮਾਗ 'ਚ ਸੀ, ਪਰ ਜਿੱਦਾਂ ਸਾਨੂੰ ਵੀ ਗੱਲ ਕਰ ਰਹੀ ਸੀ ਕਿ ਇੱਥੇ ਲੋਕਾਂ ਨੂੰ ਉਤਸ਼ਾਹ ਬਹੁਤ ਹੈਗਾ ਕੰਮ ਕਰਨ ਦਾ ਅਤੇ ਹੈਲਪ ਕਰਨ ਦਾ, ਕਿਉਂਕਿ ਇਹ ਸਾਡੇ ਇੱਕ ਤਾਂ ਕਮਿਊਨਿਟੀ 'ਚ ਵੀ ਹੈਗਾ। ਦੂਜੀ ਚੀਜ਼ ਇਹ ਸਾਡੇ ਰਿਲੀਜਨ 'ਚ ਸਾਨੂੰ ਇਨਗ੍ਰੇਨ ਐਵਰੀਡੇ ਜਿਹਦਾ ਆਪਾਂ ਪਾਠ ਕਰਦੇ ਹਾਂ, ਇਹ ਚੀਜ਼ਾਂ ਸਾਨੂੰ ਰਿਮਾਈਂਡ ਬਾਰ-ਬਾਰ ਬਾਣੀ 'ਚ ਵੀ ਆਉਂਦੀ ਨੇ ਕਿ ਇਹ ਸਰਬ ਦਾ ਭਲਾ ਕਰਨਾ ਹੈ, ਇਹ ਸਾਡਾ ਫਰਜ਼ ਬਣਦਾ। ਸੋ ਇਹ ਦਿਮਾਗ 'ਚ ਆਉਂਦੀ ਹੈ। ਅਤੇ ਇੱਕ ਮੈਂ ਮਾਰਟਨ ਗੁਰੂ ਘਰ 'ਚ ਸੀ, ਸੋ ਉੱਥੇ ਪੋਸਟਰ ਲੱਗਿਆ ਸੀ ਇੱਕ ਯੂਨਾਈਟਿਡ ਸਿੱਖ ਦਾ। ਸੋ ਮੈਂ ਮਹਾਰਾਜ ਜੀ ਤੋਂ ਬਾਹਰ ਆਇਆ ਸੀ, ਮੈਂ ਪੋਸਟਰ ਦੇਖਿਆ, ਜਨਰਲੀ ਬੰਦਾ ਹੁੰਦਾ ਦੇਖਿਆ। ਸੋ ਆਈ ਸਾ ਦ ਪੋਸਟਰ ਦੇਅਰ। ਸੋ ਵਨ ਮੋਰ ਪਰਸਨ ਉੱਥੇ ਮੈਂ ਕੰਟੈਕਟ ਕੀਤਾ ਸੀ, ਉਹ ਕੋਈ ਉਪਰਾਲਾ ਕਰ ਰਹੇ ਸੀ ਇਨ ਦ ਕਮਿਊਨਿਟੀ। ਸੋ ਮੈਂ ਉਹਨਾਂ ਨਾਲ ਗੱਲ ਕੀਤੀ ਸੀ। ਸੋ ਰਿਸਰਚ ਕਰ ਰਹੇ ਸੀ ਵਿਦ ਕਾਲਜ ਯੂਨੀਵਰਸਿਟੀ। ਸੋ ਮੈਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਪ੍ਰੋਜੈਕਟ ਜਿਹੜਾ ਉਹ ਕਰ ਰਹੇ ਸੀ, ਉਹ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ। ਬਿਕੋਜ਼ ਜੋ ਆਪਾਂ ਯੂਨੀਵਰਸਿਟੀ 'ਚ ਪੜ੍ਹਦੇ ਹਾਂ ਉਹਨੂੰ ਅਪਲਾਈ ਕਰਨਾ ਕਮਿਊਨਿਟੀ 'ਚ ਹਾਰਡ ਲੱਗਦਾ ਸਾ ਫੀਲਡ ਵਿੱਚ ਜੀ, ਰਾਈਟ। ਸੋ ਇੱਕ ਤਾਂ ਉਹ ਚੀਜ਼ ਹੋ ਗਈ। ਜੇ ਦੂਜੇ ਨਾਲ ਰੋਲ ਮਾਡਲ ਇੱਕ ਬਣ ਜਾਂਦਾ, ਸਾਡੇ ਪੇਰ ਹੀ ਇੱਕ ਰੋਲ ਮਾਡਲ ਹੁੰਦੇ ਇੱਕ ਦੂਜੇ ਨੂੰ ਦੇਖ ਕੇ ਕਿ ਆਹ ਵੀ ਕਰ ਸਕਦਾ, ਮੈਂ ਵੀ ਕਰ ਸਕਦਾ। ਬਿਲਕੁਲ ਜੀ, ਰਾਈਟ। ਸੋ ਉਹ ਚੀਜ਼ ਮਾਈਂਡ 'ਚ ਰੱਖ ਕੇ when I got in touch with United States, I saw that they're doing a research project, and as a BSc student or somebody in the sciences, you see something like that from a sociological lens. You look at it from social determinants of health. You're looking at academic papers, research papers. If things like that are happening and students are going in it, these programs, ਤੇ ਬ੍ਰੈਂਪਟਨ 'ਚ ਵਾਪਸ ਇਸ ਚੀਜ਼ ਨੂੰ ਅਪਲਾਈ ਕਿਸਾ ਕਰਨੀ ਸਟੱਡੀ ਕਿ ਸਾਡੀ ਕਮਿਊਨਿਟੀ should also grow with this, because ਇਹ knowledge base ਤੇ ਸਾਡਾ ਬਣ ਗਿਆ, ਅਪਲਾਈ ਕਰਨਾ ਹਾਰਡ ਕਿੱਥੇ ਕਰਨਾ ਜੀ। So once you get in touch with organizations like United States, you meet people that are like-minded, that have the same vision as you, but what the community should look like, what Canada should look like for six, and how we can represent ourselves. So once we met them and that things got going, ਫਿਰ ਤੁਸੀਂ ਯੂਨਾਈਟਿਡ ਸਟੇਟਸ ਨਾਲ ਮਿਲ ਕੇ ਤੇ ਫਿਰ ਵੋਲੰਟੀਅਰ ਲਈ ਤੁਸੀਂ ਸਾਈਨ ਅਪ ਕਰ ਲਿਆ। ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਹੈ ਜੀ। ਸੋ ਜਿਹੜਾ ਤੁਸੀਂ ਪ੍ਰੋਜੈਕਟ ਲੈ ਕੇ ਆਏ ਹੋ ਲਾਈਟ ਹਾਊਸ, ਹਾਂਜੀ ਲਾਈਟ ਹਾਊਸ ਪ੍ਰੋਗਰਾਮ ਹੈ ਇੱਕ ਬਰੈਂਪਟਨ ਦਾ, ਉਹਦੇ ਵਿੱਚ ਇਹ ਨਾਲ ਸਿਟੀ ਆਫ ਬਰੈਂਪਟਨ ਦੇ ਕੰਮ ਕਰਦੇ ਆ। ਸੋ ਇਹ ਕੀ ਚੀਜ਼ ਆ, ਥੋੜ੍ਹਾ ਜਿਹਾ ਇਸ ਪ੍ਰੋਗਰਾਮ ਬਾਰੇ ਦੱਸੋ। ਸ਼ੋਰ। ਸੋ ਇਹ ਲਾਈਟ ਹਾਊਸ ਪ੍ਰੋਗਰਾਮ ਜਿੱਦਾਂ ਹੁਣ ਡਿਜ਼ਾਸਟਰ ਹੁੰਦੇ, ਹੁਣ ਅੱਜ ਕੱਲ੍ਹ ਦਾ ਵੈਦਰ ਦੇਖ ਲਓ, ਤੁਹਾਨੂੰ ਪਤਾ ਲੱਗ ਗਿਆ ਕਿ ਐਨੀਥਿੰਗ ਕੈਨ ਹੈਪਨ, ਰੈਪਿਡ ਚੇਂਜ, ਰਾਈਟ। ਸੋ ਫਾਇਰ ਹੁੰਦੇ ਆ। ਸੋ ਇਹ ਸਿਚੁਏਸ਼ਨ ਨੂੰ ਅਸੈਸ ਕਰ ਲਈ। ਸੋ ਆਈ ਜਸਟ ਐਕਸਪਲੇਨ ਬੇਸਡ ਔਨ ਦਿਸ ਸਿਚੁਏਸ਼ਨ, ਰਾਈਟ। ਅੱਜ ਕੱਲ੍ਹ ਫ੍ਰੀਜ਼ਿੰਗ ਰੇਨ ਹੋ ਗਈ, ਅਤੇ ਇੱਕ ਹੋਰ ਚੀਜ਼ ਨਾਲ ਜਿਹੜੀ ਆਪਣੀ ਫਾਇਰ ਹੋਈ ਸੀ ਟੋਰਾਂਟੋ 'ਚ ਵੀ ਥੋੜ੍ਹੇ ਦਿਨ ਪਹਿਲਾਂ, ਰਾਈਟ। So you had electricity outages, you had people that were outside of their homes. So ਆਹ ਚੀਜ਼ ਨੂੰ ਐਡਰੈਸ ਕਰਨਾ, ਸੋ ਸਿਟੀ ਰਿਸਪੋਂਸੀਬਲ ਹੁੰਦੀ ਹੈ। ਸੀ ਜਿਵੇਂ ਹੁਣ ਤੁਸੀਂ ਐਗਜ਼ਾਮਪਲ ਦਿੱਤੀ ਸੀ ਫਾਇਰ ਦੀ, ਜਾਂ ਜਿਵੇਂ ਹੁਣ ਬਰੈਂਪਟਨ ਜਾਂ ਟੋਰਾਂਟੋ ਏਰੀਆ ਵਿੱਚ ਇੰਨੀ ਆਈਸ ਸਟੋਰਮ ਆਇਆ ਸੀਗਾ, ਸਿੱਧਾ ਢਿੱਲੋਂ ਸਾਹਿਬ ਮੇਰੇ ਨਾਲ ਪਹਿਲਾਂ ਗੱਲ ਕਰਕੇ ਹਟਿਆ, ਜੇ ਇਸ ਤੋਂ ਵਰਸ ਹੋ ਜਾਂਦਾ, ਜੇ ਹੋਰ ਇੱਕ ਅੱਧਾ ਦਿਨ ਫ੍ਰੀਜ਼ਿੰਗ ਰੇਨ ਪੈ ਲੱਗ ਜਾਂਦੀ, ਲਾਈਟ ਚਲੀ ਜਾਂਦੀ, ਤਾਂ ਉਹ ਇੱਕ ਡਿਜ਼ਾਸਟਰ ਬਣ ਜਾਣਾ ਸੀ। ਐਗਜ਼ੈਕਟ। ਫਿਰ ਉਸ ਤਰ੍ਹਾਂ ਦਾ ਜਿਹੜਾ ਡਿਜ਼ਾਸਟਰ ਨੂੰ ਇਹ ਹੈਂਡਲ ਕਰਨ ਦੇ ਸਿਟੀ ਆਫ ਬਰੈਂਪਟਨ ਨਾਲ ਕੰਮ ਕਰ ਰਿਹਾ। ਥੋੜ੍ਹਾ ਜਿਹਾ ਸਰਲ ਅਰਥਾਂ ਵਿੱਚ ਮੈਂ ਦੱਸਦਾ ਜੀ। ਸੋ ਇਸ ਚੀਜ਼ ਨੂੰ ਦਿਮਾਗ 'ਚ ਰੱਖੇ ਹੁਣ ਇਹ ਸਿਟੀ ਆਫ ਬਰੈਂਪਟਨ ਤੇ ਐਮਰਜੈਂਸੀ ਪਲੈਨਿੰਗ ਕਮੇਟੀ ਕੋਸ਼ਿਸ਼ ਕਰ ਰਹੀ ਆ ਕਿ ਜਿਹੜੇ ਫੇਥ ਬੇਸਡ ਆਰਗੇਨਾਈਜੇਸ਼ਨਸ ਨੇ ਸਿਟੀ 'ਚ,
ਉਹਨਾਂ ਨੇ ਆਪਣਾ ਸੈਂਸਸ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ ਜਿੱਥੇ ਓਲਡ ਪੀਪਲ ਰਹਿੰਦੇ ਨੇ, ਵਲਨਰੇਬਲ ਪੀਪਲ ਰਹਿੰਦੇ ਨੇ, ਲੌਂਗ ਟਰਮ ਕੇਅਰ ਸੈਂਟਰ ਹੈਗੇ ਨੇ, ਆਹ ਚੀਜ਼ਾਂ ਸਿਟੀ 'ਚ ਸਪਰੈਡ ਆਊਟ ਹੈਗੀਆਂ ਨੇ। ਸੋ ਉੱਥੇ ਗੁਰਦੁਆਰਾ, ਮੰਦਿਰ, ਮੌਸਕ, ਚਰਚ almost 500 meters and maximum 2 kilometers away from that place। ਠੀਕ ਹੈ ਜੀ। right, so ਇਹੋ ਜੀ ਸਿਚੁਏਸ਼ਨ ਹੋ ਗਈ ਜੇ ਤੁਸੀਂ ਕਹਿੰਦੇ ਲਾਈਟ ਨਹੀਂ ਚਲੀ ਗਈ ਜਾਂ ਫਿਰ ਅੱਗ ਲੱਗ ਗਈ ਜੀ ਜੀ ਜੀ, ਸੋ ਇੱਕ ਰੀਜਨ 'ਚ ਹੋ ਜਾਏ ਮੈਨੇਜੇਬਲ ਹੈ, ਪੂਰੇ ਸਿਟੀ 'ਚ ਨਿਕਲ ਜਾਏ ਸਿਟੀ ਇੰਨੀ ਸਟਾਫ ਹੋ ਗਈ, ਵੋਲੰਟੀਅਰ ਦੀ ਲੋੜ ਹੁੰਦੀ ਹੈ। ਸੋ ਉਸ ਟਾਈਮ ਸਾਰਿਆਂ ਦੇ ਮਨ 'ਚ ਆਉਂਦਾ ਕਿ ਆਪਾਂ ਹੈਲਪ ਕਰੀਏ। ਹਾਂਜੀ ਬਿਲਕੁਲ। ਸੋ ਉਸ ਹੈਲਪ ਨੂੰ ਚਰਨਾਈਜ਼ ਕਰਨ ਲਈ ਤੁਸੀਂ ਜੇ ਸਿਟੀ ਨਾਲ ਪਹਿਲਾਂ ਰਲ ਮਿਲ ਕੇ ਉਹਨਾਂ ਦੀ ਕਲੀਅਰੈਂਸ, ਉਹਨਾਂ ਦੀ ਟ੍ਰੇਨਿੰਗ ਲੈ ਕੇ ਜਦੋਂ ਇਹੋ ਜਿਹੇ ਇਵੈਂਟਸ ਹੁੰਦੇ ਨੇ, then you can engage with the city and you can work with the city to help out in a official capacity। ਠੀਕ ਹੈ, right, so ਉਸ ਚੀਜ਼ ਨੂੰ ਪੁਸ਼ ਕਰ ਰਹੇ ਹਾਂ। ਸੋ ਇਸ ਚੀਜ਼ ਨੂੰ ਦਿਮਾਗ 'ਚ ਰੱਖ ਕੇ ਸੋ ਸਾਰੇ ਸਰੋਤਿਆਂ 'ਚ ਹੁੰਦਾ ਕਿ ਨੋ ਲੈਟਸ ਡੂ ਸਮਥਿੰਗ, ਅਸੀਂ ਚਾਹ ਵਰਤਾਉਂਦੇ ਹਾਂ, ਕੁਛ ਲੰਗਰ ਵਰਤਾਉਂਦੇ ਹਾਂ, we give somebody to sleep some places stay, but ਉਹ ਚੀਜ਼ ਸਸਟੇਨੇਬਲ ਨਹੀਂ ਹੈ। ਜੇ ਕੋਈ ਇਵੈਂਟ ਹੋ ਜਾਏ community ਬਹੁਤ demoralized ਹੋ ਜਾਂਦੀ ਹੈ after a certain period of time। Obviously it's not sustainable। So city ਦਾ ਜਿਹੜਾ program ਹੈ, they have orchestrated in such a way where you go with them, you get your training, and when a time comes when help is needed, you can volunteer and they'll tell you how to volunteer. There's several ways to volunteer। So being part of a call center, setting up a table like this in a community area, whether it's gurdwara, mosque, church, mandir, being part of a warming center, being part of register inquiries, being a charging station, right? So these are things that the city wants from our community and other communities in Peel and Brampton to be part of that. So when they have to give help, they have coordinators that are in these places of worship that can carry out these events, because they're going to need volunteers to load trucks to give or if we're giving food, have a centralized way, okay, food's going out to these many people and more people can get help। If event like this on a driving sidewalk saaf karna kinna aukha si ajkal ਸਾਰੇ ਆਸ ਹੋ ਕੇ ਇੱਕ ਬਾਅਦ 'ਚ ਕਰ ਲੈਣੇ ਆ, ਸਾਹਮਣੇ ਆ ਜਾਣਾ, ਕੋਈ ਗੱਲ ਨਹੀਂ, ਕੋਈ ਲੋਕ ਹੁੰਦੇ ਨੇ they live alone, old ਨੇ, ਬਾਹਰ ਸਾਫ਼ ਨਹੀਂ ਕਰ ਸਕਦੇ। ਸੋ ਉਹਦਾ ਇਫੈਕਟ ਕਮਿਊਨਿਟੀ 'ਤੇ ਕੀ ਪੈਂਦਾ, ਇਹ ਸੋਚਣ ਵਾਲੀ ਗੱਲ ਹੈ, ਕਿਉਂਕਿ ਜੇ ਕੋਈ ਬਾਹਰ ਜਾ ਕੇ ਸਲਿੱਪ ਹੋ ਜਾਏ, ਗੱਡੀਆਂ ਐਕਸੀਡੈਂਟ ਹੋ ਜਾਏ, ਹੁੰਦਾ ਕੀ ਆ, ਸਾਰੇ ਨੇ ਐਮਰਜੈਂਸੀ ਹਸਪਤਾਲ 'ਚ ਜਾਣਾ, ਉੱਥੇ ਕਿੰਨਾ ਕੁ ਬੈਕਅਪ ਹੈ ਪਹਿਲਾਂ ਤੋਂ। ਸੋ ਆਪਾਂ ਜੇ ਪ੍ਰੀਵੈਂਟ ਆ ਚੀਜ਼ ਨੂੰ ਕਰੀਏ, ਸੋ ਉਹ ਜਿਹੜਾ ਬੈਕਅਪ ਸਾਰੇ ਕੰਪਲੇਂਟ ਕਰਦੇ ਆ ਹਸਪਤਾਲ 'ਚ ਕਿੰਨਾ ਕੁ ਟਾਈਮ ਲੱਗਦਾ, ਉਹ ਵੇਟ ਘੱਟ ਜਾਣੀ, ਬਿਕਾਜ਼ ਵੀ ਆਰ ਹੈਵਿੰਗ ਅ ਪ੍ਰੀਵੈਂਸ਼ਨ ਅਪਰੋਚ, ਰਾਈਟ। ਸੋ ਉਸ ਚੀਜ਼ ਨੂੰ ਸੋਚ ਕੇ ਜੇ ਸਿਟੀ ਨਾਲ ਆਪਾਂ ਸਾਈਨ ਅਪ ਕਰਦੇ ਆ, ਸੋ ਉਹ ਟ੍ਰੇਨ ਕਰਦੇ ਸਾਰਾ ਕੁਝ ਫ੍ਰੀ ਆ, ਰਾਈਟ। ਸੋ ਦੇ ਵਾਂਟ ਕਮਿਊਨਿਟੀ ਟੂ ਬੀ ਇੰਗੇਜਡ ਵਿਦ them। ਚਲੋ ਸਾਹਿਬ ਜੀ ਥੋੜਾ ਹੋਰ ਇਸ ਪ੍ਰੋਗਰਾਮ ਬਾਰੇ ਚਾਨਣਾ ਪਾ ਦਿਓ, ਜਿੰਨਾ ਕਿ ਅਮੀਰ ਨੇ ਦੱਸਿਆ। ਹਾਂਜੀ ਬਹੁਤ ਡਿਟੇਲ 'ਚ ਅਮੀਕ ਸਿੰਘ ਨੇ ਦੱਸਤਾ, ਪਰ ਮੈਂ ਥੋੜ੍ਹੇ ਸਰਲ ਸ਼ਬਦਾਂ 'ਚ ਵੀ, ਜਿੱਦਾਂ ਹੁਣ ਆਪਾਂ ਡਿਜ਼ਾਸਟਰ ਦੀ ਗੱਲ ਕਰ ਲਈਏ, ਹੁਣ ਆਪਣੇ ਕੋਲ ਗੁਰਦੁਆਰਾ ਸਾਹਿਬ ਨੇ, ਉੱਥੇ ਕਿੰਨੇ ਵੱਡੇ ਵੱਡੇ ਲੰਗਰ ਹਾਲ ਨੇ, ਬਹੁਤ ਵੱਡੀ ਕਿਚਨ ਆ ਆਪਣੇ। ਹੁਣ ਜੇ ਇੱਕਦਮ ਲੈਟਸ ਸੇ 4-5 ਹਜ਼ਾਰ ਬੰਦੇ ਲਈ ਆਪਾਂ ਨੂੰ ਗਰਮ ਖਾਣੇ ਦੀ ਜ਼ਰੂਰਤ ਪੈ ਜਾਏ, ਠੀਕ ਹੈ ਜੀ, ਤਾਂ ਹੋਰ ਸਿਟੀ ਕਿਸ ਤਰ੍ਹਾਂ ਅਰੇਂਜ ਕਰੂ? ਆਪਣੇ ਕੋਲ ਗੁਰਦੁਆਰਾ ਸਾਹਿਬ, ਜੇ ਆਪਾਂ ਆਲਰੇਡੀ ਇਸ ਪ੍ਰੋਜੈਕਟ ਦੇ ਥਰੂ ਆਪਣੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ, ਆਪਣੀ ਕਮਿਊਨਿਟੀ ਦੇ ਜਿੰਨੇ ਵੋਲੰਟੀਅਰਸ ਜਿਹਨੇ ਆਲਰੇਡੀ ਆਪਾਂ ਉਹਨਾਂ ਨਾਲ ਅਟੈਚ ਹੋਏ ਹੋਏ ਆ, ਉਹਨਾਂ ਨੇ ਆਪਾਂ ਨੂੰ ਫੁੱਲੀ ਟ੍ਰੇਨਡ ਕੀਤਾ ਹੋਇਆ, ਤੇ ਦੈਨ ਫਿਰ ਆਪਾਂ ਨੂੰ ਸਿਰਫ ਇਹੀ ਹੋ ਕਿ ਹਾਂਜੀ 4000 ਬੰਦੇ ਦਾ ਖਾਣਾ ਚਾਹੀਦਾ, ਆਹ ਗੁਰਦੁਆਰਾ ਸਾਹਿਬ ਨੇੜੇ ਆ, ਉੱਥੇ ਆਪਾਂ ਸੇਵਾਦਾਰਾਂ ਨੂੰ ਕਿਹਾ, ਵੋਲੰਟੀਅਰਸ ਨੂੰ ਗੁਰਦੁਆਰਾ ਸਾਹਿਬ ਨਾਲ ਕੰਟੈਕਟ ਕੀਤਾ, ਉੱਥੇ ਖਾਣਾ ਘੰਟੇ 2 ਘੰਟੇ 'ਚ ਬਣ ਗਿਆ, ਤੇ ਆਪਾਂ ਪ੍ਰੋਪਰਲੀ ਜਾ ਕੇ ਉਹਨਾਂ ਨੂੰ ਸਰਵ ਕਰਤਾ। ਮੈਂ ਸਿਰਫ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੱਤੀ ਹੈ ਵੀ ਇਹ ਇਸ ਤਰ੍ਹਾਂ ਦਾ ਪ੍ਰੋਜੈਕਟ ਹੈ ਜਿਹੜਾ ਕਿ ਆਪਾਂ ਯੂਨਾਈਟਿਡ ਸਿਕਸ ਐਂਡ ਸਿਟੀ ਆਫ ਬਰੈਂਪਟਨ ਮਿਲ ਕੇ, ਜਿਹਦੇ ਵਿੱਚ ਅਮੀਕ ਸਿੰਘ ਮੇਨ ਕੋਆਰਡੀਨੇਟਰ ਨੇ ਇਸ ਪ੍ਰੋਜੈਕਟ ਦੇ, ਸੋ ਇਹ ਲੀਡ ਕਰ ਰਹੇ ਨੇ। ਸੋ ਇਹ ਆਪਾਂ ਜੋ ਸਿਟੀ ਨਾਲ ਸ਼ੁਰੂ ਕੀਤਾ ਜੀ, ਸੋ ਇਹਦੇ ਵਿੱਚ ਸਤਨਾਮ ਸਿੰਘ ਜੀ ਆਪਾਂ ਨੂੰ ਬਹੁਤ ਸਾਰੇ ਵੋਲੰਟੀਅਰ ਚਾਹੀਦੇ ਨੇ, ਤਾਂ ਕਿ ਉਹ ਵੋਲੰਟੀਅਰ ਪਹਿਲਾਂ ਹੀ ਟ੍ਰੇਨਡ ਹੋਣ, ਉਹਨਾਂ ਨੂੰ ਸਿਟੀ ਦੇ ਸਾਰੇ ਸਟਾਫ ਨੇ ਪੂਰੀ ਐਮਰਜੈਂਸੀ ਵੀ ਕਿਸ ਤਰ੍ਹਾਂ ਦਾ ਡਿਜ਼ਾਸਟਰ ਹੋਵੇ ਤੇ ਤੁਸੀਂ ਕਿਸ ਤਰ੍ਹਾਂ ਰਿਸਪੌਂਡ ਕਰਨਾ, ਉਹ ਦੇ ਵਿਲ ਬੀ ਸਰਟੀਫਾਈਡ ਬਾਈ ਸਿਟੀ ਐਂਡ ਬਾਈ ਐਮਰਜੈਂਸੀ ਫੋਰਸਸ। ਸੋ ਉਹ ਆਪਾਂ ਨੂੰ ਬਹੁਤ ਸਾਰੇ ਚਾਹੀਦੇ ਨੇ, ਸੋ ਆਪਾਂ ਨੂੰ ਵੋਲੰਟੀਅਰਸ ਇਸ ਦੇ ਲਈ ਜ਼ਿਆਦਾ। ਸੋ ਅਮੀਕ ਸਿੰਘ ਉਹਨਾਂ ਨੇ ਦੱਸਿਆ ਤੁਸੀਂ ਵੋਲੰਟੀਅਰ ਲਈ ਕਿਵੇਂ ਕਰ ਸਕਦੇ ਹੋ। ਹਾਂਜੀ, ਇੱਕ ਵਾਰ ਫਿਰ ਥੋੜਾ ਸਾਡੇ ਪਰਿਵਾਰਾਂ ਨੂੰ ਜ਼ਰੂਰ ਦੱਸੋ
ਕਿ ਜਿਵੇਂ ਤੁਸੀਂ ਗੱਲ ਕੀਤੀ ਸੀ ਵੀ ਕਾਲ ਕਰਨੀ ਆ ਹਾਂਜੀ ਜਾਂ ਤੁਸੀਂ ਆਪਣੇ ਹੋਮ ਤੋਂ ਕਿਵੇਂ ਆਪਦੀ ਹੈਲਪ ਆਪ ਲੋਕਾਂ ਲਈ ਕਿਵੇਂ ਅਵੇਲੇਬਲ ਕਰ ਸਕਦੇ ਹੋ ਸੋ ਇਹ ਜਿਹੜਾ ਟ੍ਰੇਨਿੰਗ ਪ੍ਰੋਗਰਾਮ ਹੈ ਰਾਈਟ ਇਹ ਇੱਕ ਲੋਕਾਂ ਦੇ ਦਿਮਾਗ 'ਚ ਵੀ ਹੁੰਦਾ ਚਲੋ ਹੁਣ ਵੋਲੰਟੀਅਰ ਕਰਨਾ ਫਿਰ ਹੂ ਹੈਜ਼ ਦ ਟਾਈਮ ਟੂ ਗੋ ਆਲ ਦ ਟਾਈਮ ਇਹ ਉਸ ਟਾਈਪ ਦਾ ਪ੍ਰੋਗਰਾਮ ਨਹੀਂ ਹੈ ਜਿਸ ਤਰ੍ਹਾਂ ਹੁਣ ਕੁਝ ਵਾਪਰ ਜਾਏ ਯੂ ਹੈਵ ਦ ਰਿਸੋਰਸਿਸ ਤੁਹਾਨੂੰ ਇੰਨਾ ਕੁ ਪਤਾ ਕਿਸ ਤਰ੍ਹਾਂ ਹੈਲਪ ਕਰਨੀ ਹੈ ਤੇ ਹੁਣ ਸਿਟੀ ਨੂੰ ਵੀ ਪਤਾ ਕਿ ਤੁਸੀਂ ਕੌਣ ਹੋ ਪੁਲਿਸ ਚੈੱਕ ਕਰਕੇ ਸਾਰਾ ਕੁਝ ਲਾਈਕ ਕਿਉਂਕਿ ਤੁਸੀਂ ਲੋਕਾਂ ਨਾਲ ਡੀਲ ਕਰ ਰਹੇ ਹੋ ਤੇ ਉਹਨਾਂ ਨੂੰ ਵੀ ਟਰਸਟ ਹੋਣਾ ਚਾਹੀਦਾ ਸਿਟੀ ਦੇ ਨਾਲ ਤੁਸੀਂ ਕਰ ਰਹੇ ਹੋ ਤੇ ਇੱਕ ਤੇ ਆਪਣਾ ਸਿਟੀ ਦੇ ਨਾਲ ਸਿੱਖ ਕਮਿਊਨਿਟੀ ਜਾਂ ਹੋਰ ਕਮਿਊਨਿਟੀਆਂ ਨਾਲ ਤੁਸੀਂ ਇੰਗੇਜ ਕਰ ਰਹੇ ਹੋ ਰਾਈਟ ਸੋ ਜੇ ਤੁਸੀਂ ਟਰਸਟਵਰਦੀ ਬੰਦੇ ਹੋ ਦਸਤਾਰ ਲਾਈ ਹੋਈ ਹੈ ਇਟਸ ਯੂ ਆਰ ਰਿਪਰੈਜ਼ੈਂਟਿੰਗ ਯੂਰ ਫੇਥ ਰਾਈਟ ਸੋ ਹੁਣ ਜਿੱਦਾਂ ਪੀਰ ਦੀ ਗੱਲ ਕਰ ਲਈਏ ਪ੍ਰੈਮਪਟਰ ਦੀ ਗੱਲ ਕਰ ਲਈਏ top 5 hazards that the city is planning for would be weather related and global warming ਕਰਕੇ ਤੁਹਾਨੂੰ ਪਤਾ ਆ ਚੀਜ਼ ਇਹ ਘਟਣੀ ਨਹੀਂ ਇਹ ਵਧਣਾ ਇਹ ਸਮਰ 'ਚ ਤੁਹਾਨੂੰ ਪਤਾ ਹੁਣ ਹੀਟ ਵੇਵ ਆਉਣੀ ਆ ਹੀਟਿੰਗ ਸੈਂਟਰ ਲਈ ਵਿੰਟਰ 'ਚ ਕੋਲਡ ਜ਼ਿਆਦਾ ਫਰੀਜ਼ ਹੋ ਜਾਂਦਾ ਬੜੀ ਜਲਦੀ ਸੋ ਵੀ ਨੀਡ ਹੀਟਿੰਗ ਸੈਂਟਰ ਸਮਰ 'ਚ ਕੂਲਿੰਗ ਸੈਂਟਰ ਪਾਣੀ ਪੀਣ ਦੀ ਜਗ੍ਹਾ ਹੋਏ ਕੋਈ ਆਪਣਾ ਟਰੈਵਲ ਕਰ ਰਿਹਾ ਹੋਏ going by transit ਕਿਸੇ ਨੂੰ like feel ਹੋ ਰਿਹਾ faint ਹੋ ਰਿਹਾ or something like that they can go sit in a local gurdwara or a place of worship or ਜੇ ਹੁਣ ਕੋਈ ਲਾਈਟ ਨਿਕਲ ਗਈ ਆ ਰਾਈਟ ਜੇ ਜ਼ਰੂਰੀ ਹੈ ਕਿ ਤੁਸੀਂ ਰੋਟੀ ਬਣਾਉਣੀ ਹੈ ਜ਼ਰੂਰੀ ਨਹੀਂ ਕਿ ਤੁਸੀਂ ਬਹੁਤ ਜਿਹੜਾ ਹਾਰਡ ਕੰਮ ਕਰਨਾ ਈਜ਼ੀ ਕੰਮ ਵੀ ਕਰ ਸਕਦੇ ਹੋ ਸਮਥਿੰਗ ਲਾਈਕ ਚੈਕਿੰਗ ਔਨ ਅਪਨ ਪੀਪਲ ਵੈਲਫੇਅਰ ਚੈੱਕ ਜੇ ਤੁਹਾਡੇ ਨੇਬਰਹੁੱਡ 'ਚ ਜਿਹੜੇ ਤੁਹਾਡੇ ਨੇਬਰਸ ਨੇ ਜੇ ਤੁਹਾਨੂੰ ਪਤਾ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਹੈਲਪ ਕਰ ਸਕਦੇ ਹੋ ਯੂ ਕੈਨ ਗੋ ਐਂਡ ਚੈੱਕ ਅਪ ਔਨ them and then the healthcare system can organize in a way where ਉਹਨਾਂ ਨੂੰ ਪਤਾ ਲੱਗ ਜਾਏ ਕਿ ਹਾਂਜੀ ਇੱਥੇ ਲੋਕਾਂ ਨੂੰ ਲੋੜ ਹੈ ਉਹ ਦੂਜੇ ਪਾਸੇ ਲੋਕਾਂ ਨੂੰ ਨਹੀਂ ਲੋੜ ਸੋ ਉਹ ਪ੍ਰਾਇੋਰਟਾਈਜ਼ ਕਰ ਸਕਦੇ ਆ ਸੋ ਸਾਰਿਆਂ ਨੂੰ ਹੈਲਪ ਸਭ ਤੋਂ as fast as possible ਮਿਲ ਸਕਦੀ ਹੈ ਠੀਕ ਹੈ ਸੋ ਮੇਨ ਮਕਸਦ ਉਹੀ ਆ ਵੀ ਆਪਾਂ ਹੈਲਪ ਹਾਂਜੀ ਜਿਹੜੇ ਤੁਸੀਂ ਜਦੋਂ ਜਾਂਦੇ ਹੋ ਹਾਂਜੀ ਸਿਟੀ ਵੱਲੋਂ ਹਾਂਜੀ ਤਾਂ ਤੁਸੀਂ ਸਿਰਫ ਬਰੈਂਪਟਨ ਲਈ ਹੋਈ ਯੈਸ ਕਰ ਸਕਦੇ ਹੋ ਕਿਸੇ ਹੋਰ ਸ਼ਹਿਰ 'ਚ ਆ ਜਾਵੇ ਹੁਣ ਮਿਸਿਸਾਗਾ ਸਾਡੇ ਗੁਆਂਢ ਵਿੱਚ ਹਾਂਜੀ ਜਾਂ ਕੈਨੇਡਾ ਵਿੱਚ ਕੀ ਤੁਸੀਂ ਉੱਥੇ ਵੀ ਰਜਿਸਟਰ ਹੋ ਜਾਂ ਉੱਥੇ ਸਿਟੀ ਜ਼ਿੰਮੇਵਾਰ ਮੈਂ ਅੱਜ ਕੱਲ੍ਹ ਇਹ ਸਟਾਰਟ ਆਊਟ ਇਹ ਕੈਨੇਡਾ 'ਚ ਸਭ ਤੋਂ ਫਰਸਟ ਪ੍ਰੋਜੈਕਟ ਆ ਜਿਹੜਾ ਫੇਥ ਬੇਸਡ ਆ okay so they have programs like this ਜਿਹੜਾ ਲੋਕਾਂ ਨੂੰ ਟ੍ਰੇਨ ਕਰਦੇ ਆ ਦੂਜੇ ਸਿਟੀ ਦੇ ਵੀ ਪ੍ਰੋਗਰਾਮ ਹੈਗੇ ਨੇ ਸਰਵ ਪ੍ਰੋਗਰਾਮ which does exact same thing ਪਰ ਉਹ ਵੋਲੰਟੀਅਰ ਬੇਸਡ ਟ੍ਰੇਨ ਕਰਕੇ ਰੱਖ ਦਿੰਦੇ ਨੇ ਸੋ ਕਿ ਲੋੜ ਪਏ ਉਹਨਾਂ ਨੂੰ ਯੂਜ਼ ਕਰ ਸਕਦੇ ਪਰ ਜੇ ਹੁਣ ਸਾਡੇ ਬਜ਼ੁਰਗ ਨੇ ਦੂਜੇ ਕਮਿਊਨਿਟੀ ਦੇ ਇਮੀਗ੍ਰੈਂਟਸ ਬਜ਼ੁਰਗ ਨੇ ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ ਆ ਹਾਂਜੀ ਸੋ ਜਿਹੜੀ ਉਹਨਾਂ ਦੀ ਮਾਂ ਬੋਲੀ ਆਪਾਂ ਉਹਦੇ 'ਚ ਗੱਲ ਕਰ ਸਕਦੇ ਹਾਂ ਸਾਡੇ ਨੇਬਰ ਦਾ ਪਤਾ ਹੋਏ ਸੋ ਉਸ ਚੀਜ਼ 'ਚ ਸਾਨੂੰ ਆਪਣੇ ਨੌਜਵਾਨਾਂ ਦੀ ਲੋੜ ਹੈ ਟੂ ਕਮ ਐਂਡ ਹੈਲਪ ਇਨ ਦੈਟ ਕੈਪੈਸਿਟੀ so ਬਾਅਦ 'ਚ ਜੇ ਰੋਲ ਐਕਸਪੈਂਡ ਕਰਦੇ ਨੇ obviously we're going to be helping out Mississauga and Caledon and where else too but that'll be a later stage initial stage ਲਈ ਸਾਨੂੰ volunteer ਦੀ ਲੋੜ ਹੈ so ਉਹਦੇ ਲਈ ਕੀ ਕਰਨਾ ਪਏਗਾ ਸਾਨੂੰ reach out to us ਮੈਂ ਨੰਬਰ ਦੇ ਦੇਣਾ ਆਫਿਸ ਦਾ 905-672-2245 and contact at united6.org or you can email me as well amik.singh@united6.org so you have to be 18 plus and have a vulnerable sector police check company ਸਾਰੇ ਕਰਦੇ ਨੇ ਉਹਦੀ ਕਾਪੀ ਇੱਕ ਬਣਾ ਕੇ ਦੇ ਦਿਓ then city ਨਾਲ organize ਕਰਕੇ we can work out training time that works for the people that want to enroll say ਉਹ ਸਾਰੇ enroll ਕਰਕੇ then everybody will have the certification ਤੁਸੀਂ choose ਕਰ ਸਕਦੇ ਹੋ in which capacity ਕਿਸ ਗੁਰਦੁਆਰੇ 'ਚ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ ਜਾਂ ਕਿਸ ਮੰਦਿਰ 'ਚ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ ਜਾਂ ਫਿਰ ਸਿਟੀ ਦੇ ਹੋਰ ਵੀ ਕਿਹੜੇ ਪ੍ਰੋਜੈਕਟ ਨੇ ਜੇ ਤੁਹਾਡੇ ਕੋਲ ਉਹ ਟ੍ਰੇਨਿੰਗ ਹੈ ਤੁਸੀਂ ਸਿਲੈਕਟ ਕਰ ਸਕਦੇ ਹੋ ਯੂ ਨੋ ਆਈ ਕੈਨ ਡੂ ਦਿਸ ਆਈ ਕੈਨ ਡੂ ਦੈਟ ਆਈ ਕੈਨ ਡੂ ਦਿਸ ਇਟਸ ਬੇਸਿਕਲੀ ਤੁਸੀਂ ਹੁਣ ਇਹ ਲਾਇਸੈਂਸ ਹੈ ਬੇਸਿਕਲੀ ਤੁਸੀਂ ਹੁਣ ਕਲੈਕਟ ਕਰ ਰਹੇ ਹੋ ਜਿੱਧਰ ਮਰਜ਼ੀ ਜਾਓ ਹੈਲਪਿੰਗ ਲਾਇਸੈਂਸ ਐਗਜ਼ੈਕਟਲੀ ਸੋ ਤੁਹਾਨੂੰ ਇੱਕ ਲਾਇਸੈਂਸ ਮਿਲ ਜਾਣਾ ਵਾ ਸਿਟੀ ਵੱਲੋਂ ਵੀ ਮਿਲ ਜਾਣਾ ਵਾ ਯੂਨਾਈਟਿਡ ਸਿਕਸ ਵੱਲੋਂ ਤਾਂ ਤੁਸੀਂ ਨੁਮਾਇੰਦੇ ਹੈਗੇ ਹੀ ਹੋ ਤਾਂ ਤੁਹਾਨੂੰ ਪੂਰੀ ਹੈਲਪ ਕੀਤੀ ਜਾਊਗੀ ਲੇਕਿਨ ਤੁਹਾਡੇ 'ਚ ਹੈਲਪਿੰਗ ਭਾਵਨਾ ਹੋਣੀ ਚਾਹੀਦੀ ਹੈ ਸਿਰਫ ਇਕੱਲਾ ਲਾਇਸੈਂਸ ਲੈ ਕੇ ਰੱਖਣਾ ਤਾਂ ਉਹ ਕਿਤੇ ਬੜਾ ਇਹਦੋਂ ਚੰਗਾ ਤੁਸੀਂ ਨਾ ਲਓ ਜੀ ਲੇਕਿਨ ਜਦੋਂ ਮਨ 'ਚ ਭਾਵਨਾ ਆ ਗਈ ਹੈਲਪ ਦੀ ਹਾਂ ਉਹ ਰਾਹ ਆਪੇ ਬਣ ਜਾਂਦੇ ਹੁੰਦੇ ਲੇਕਿਨ ਤਿਆਰ ਕਰੋ ਸੋ united6.org ਦੀ ਵੈਬਸਾਈਟ ਤੇ ਜਾ ਕੇ ਇਸ ਲਾਈਟ ਪ੍ਰੋਗਰਾਮ ਬਾਰੇ ਵੀ ਕੋਈ ਟੈਬ ਹੈਗਾ ਉੱਥੇ
ਅਜੇ ਨਹੀਂ ਜੀ, ਉਹ ਮੇਰਾ ਖਿਆਲ 1-2 ਦਿਨਾਂ ਦੇ ਵਿੱਚ ਸਪੈਸ਼ਲ ਉੱਥੇ ਜਿਹੜਾ ਸੈਟਅਪ ਹੋ ਜਾਏਗਾ। ਈਵਨ ਵੋਲੰਟੀਅਰ ਫੋਰਮ ਦੇ ਵਿੱਚ ਵੀ ਸਪੈਸ਼ਲ ਇੱਕ ਟੈਬ ਬਣ ਜਾਏਗਾ ਵੀ ਜੇਕਰ ਤੁਸੀਂ ਸਪੈਸ਼ਲੀ ਲਾਈਟ ਹਾਊਸ ਪ੍ਰੋਜੈਕਟ ਲਈ ਵੋਲੰਟੀਅਰ ਕਰਨਾ ਚਾਹੁੰਦੇ ਤਾਂ ਉਹਨੂੰ ਟਿਕ ਕਰ ਦਿਓ ਜੀ। ਹਾਂਜੀ, ਇਹਦੇ ਨਾਲ ਸਤਨਾਮ ਸਿੰਘ ਜੀ ਆਪਾਂ ਨੂੰ ਜਿੱਥੇ ਵੋਲੰਟੀਅਰਸ ਉੱਥੇ ਬਿਜ਼ਨਸਮੈਨ ਭਰਾਵਾਂ ਦੀ ਭੈਣਾਂ ਦੀ ਵੀ ਹੈਲਪ ਦੀ ਲੋੜ ਆ, ਕਿਉਂਕਿ ਜਿਵੇਂ ਮੰਨ ਲਓ ਆਪਾਂ ਨੂੰ ਗਰਮੀਆਂ ਦੇ ਵਿੱਚ ਜਿੱਦਾਂ ਹੀਟ ਵੇਵ ਦੀ ਅਮੀਕ ਸਿੰਘ ਨੇ ਗੱਲ ਕੀਤੀ ਹੈ, ਸੋ ਆਪਾਂ ਨੂੰ ਪਾਣੀ ਚਾਹੀਦਾ, ਪਾਣੀ ਦੀਆਂ ਬੋਤਲਾਂ ਚਾਹੀਦੀਆਂ ਨੇ। ਸੋ ਉਹਦੇ ਵਿੱਚ ਆਪਾਂ ਨੂੰ ਮੰਨ ਲਓ ਕੋਈ ਬਿਜ਼ਨਸਮੈਨ ਨੇ ਤੇ ਉਹ ਕਹਿੰਦੇ ਜੀ ਠੀਕ ਆ ਜੀ ਵੀ ਜਦੋਂ ਵੀ ਤੁਹਾਨੂੰ ਲੋੜ ਆ ਮੈਂ 2 ਪੈਲੇਟ ਜਾਂ 3 ਪੈਲੇਟ ਪਾਣੀ ਦੇ ਸਕਦਾ, ਜਾਂ ਜੇ ਆਪਾਂ ਨੂੰ ਜਿਸ ਤਰ੍ਹਾਂ ਵੀ ਰਾਈਟ ਵੇ ਬਿਸਕਿਟਸ ਜਾਂ ਸੀਰੀਅਲਸ, ਸੋ ਇਸ ਤਰ੍ਹਾਂ ਜਿੱਦਾਂ ਆਪਣੇ ਗਰੋਸਰੀ ਸਟੋਰ ਵਾਲੇ ਕਿਉਂਕਿ ਆਮ ਬੇਸਿਕ ਜ਼ਰੂਰਤ ਆ। ਹਾਂਜੀ, ਸੋ ਜੇ ਉਹ ਆਲਰੇਡੀ ਆਪਣੇ ਨਾਲ ਰਜਿਸਟਰਡ ਨੇ ਤੇ ਫਿਰ ਸਾਨੂੰ ਪਤਾ ਵੀ ਜੇ ਰੱਬ ਨਾ ਕਰੇ ਕੱਲ੍ਹ ਨੂੰ ਕੋਈ ਵੀ ਆਪਣੇ ਸ਼ਹਿਰ ਬਰੈਂਪਟਨ ਵਿੱਚ ਡਿਜ਼ਾਸਟਰ ਹੁੰਦਾ, ਜੇ ਆਪਾਂ ਨੂੰ ਬਿਸਕਿਟ ਦੀ ਲੋੜ ਆ, ਡਰਾਈ ਫੂਡ ਦੀ ਲੋੜ ਹੈ ਜਾਂ ਕਿਸੇ ਹੋਰ ਚੀਜ਼ ਦੀ ਲੋੜ ਹੈ, ਤਾਂ ਆਪਾਂ ਆਹ ਬਿਜ਼ਨਸ ਨੂੰ ਰਾਈਟ ਵੇ ਕਾਲ ਕਰਨੀ ਹੈ ਵੀ ਅਸੀਂ ਵੋਲੰਟੀਅਰ ਚੱਲ ਪਏ ਨੇ, ਤੁਹਾਡੇ ਵੱਲ ਆ ਰਹੇ ਨੇ, ਪਲੀਜ਼ ਆਹ ਚੀਜ਼ ਰੈਡੀ ਕਰ ਦਿਓ। ਤੇ ਜਾਂਦਿਆਂ ਨੂੰ ਰੈਡੀ ਹੈ ਤੇ ਫਟਾਫਟ ਆ ਕੇ ਆਪਾਂ ਵਿਦਿਨ ਫਿਊ ਮਿੰਟਸ ਉਹ ਚੀਜ਼ ਉੱਥੇ ਆਪਾਂ ਲੋੜਵੰਦਾਂ ਨੂੰ ਪਹੁੰਚਾ ਸਕਦੇ ਹਾਂ। ਹਾਂਜੀ, ਸੋ ਇਸ ਪੁਆਇੰਟ ਨੂੰ ਇੱਕ ਹੋਰ ਐਡ ਕਰਨਾ ਚਾਹੁੰਦਾ, ਦੈਟਸ ਆਲਸੋ ਵਨ ਐਕਸਪਰਟੀਜ਼ ਇਸ ਪ੍ਰੋਗਰਾਮ 'ਚ ਤੁਸੀਂ ਇਨਰੋਲ ਕਰਕੇ, ਜਿੱਦਾਂ ਹੁਣ ਕੁਛ ਇਵੈਂਟ ਹੋ ਜਾਂਦਾ, ਸਾਰੇ ਲੋਕਾਂ ਨੂੰ ਹੁੰਦਾ ਕਿ ਕੁਛ ਡੋਨੇਟ ਕਰੀਏ, ਪਰ ਹੁੰਦਾ ਕੀ ਹੈ ਉਹ lot of times ਹੁਣ ਪੁਰਤੋ ਰੀਕੋ ਦਾ ਐਗਜ਼ਾਮਪਲ ਲੈ ਲਓ, ਉੱਥੇ so many people gave water bottles, but ਉੱਥੇ ਸਮਾਨ ਪਿਆ ਤਾਂ ਪਿਆ ਖਰਾਬ ਹੀ ਹੋ ਗਿਆ ਬਿਕੋਜ਼ ਉੱਥੇ ਮੈਨੇਜਮੈਂਟ ਕਰਨਾ ਕਿਸੇ ਨੇ ਸਿਖਾਇਆ ਨਹੀਂ, ਰਾਈਟ। ਆਪਾਂ ਬੜੇ ਉਤਸ਼ਾਹ ਨਾਲ ਭੇਜਿਆ ਸਾਰਾ ਕੁਝ, ਪਰ ਉੱਥੇ ਕੋਈ ਵਰਤਣ ਵਾਲਾ ਬੰਦਾ ਨਹੀਂ ਸੀ। ਸੋ ਇਸ ਪ੍ਰੋਗਰਾਮ 'ਚ ਤੁਹਾਨੂੰ ਆ ਵੀ ਟ੍ਰੇਨ ਕਰਦੇ ਨੇ, if you want to help, ਕਿ ਇਸ ਜਿਹੜਾ surge of information, surge of food, surge of resources that's given to the community, ਉਹਨੂੰ ਕਿਸ ਤਰ੍ਹਾਂ ਚੈਨਲਾਈਜ਼ ਕਰਨਾ sustainably। So because city expect ਕਰਦੀ ਹੈ citizens ਨੂੰ ਕਿ 72 hours ਤੱਕ ਤੁਸੀਂ ਆਪਣਾ ਆਪ ਨੂੰ sustain ਕਰ ਸਕਦੇ ਹੋ। They expect that from us, but I don't think that we as a community are ready like that। So ਇੱਕ ਤੇ ਸਾਨੂੰ education ਦਾ purpose ਵੀ ਹੋ ਜਾਂਦਾ ਕਿ are we prepared ourselves, and ਆ ਚੀਜ਼ ਹਾਈਲਾਈਟ ਕਰਨੀ ਜ਼ਰੂਰੀ ਹੈ। ਸੋ ਇਟਸ ਆਲਸੋ ਐਜੂਕੇਸ਼ਨ ਪੀਸ ਫॉर ourselves, ਕਿਉਂਕਿ ਆਪਣੀ ਸੇਫਟੀ ਲਈ ਜੇ ਕਿਸੇ ਹੋਰ ਨੂੰ ਹੈਲਪ ਨਹੀਂ ਕਰ ਸਕਦੇ, ਘੱਟੋ ਘੱਟ ਆਪਣੀ ਸੇਫਟੀ ਲਈ ਹੈਲਪ ਆਪ ਕਰ ਸਕਦੇ। ਸੋ ਬਹੁਤ ਜ਼ਰੂਰੀ ਗੱਲਾਂ ਦੱਸ ਕੇ ਗਏ ਜੀ ਸੁਖਵਿੰਦਰ ਸਾਹਿਬ ਤੇ ਅਮੀਕ ਸਿੰਘ ਜੀ। ਅਮੀਕ ਸਿੰਘ ਜੀ ਸਿਟੀ ਆਫ ਬਰੈਂਪਟਨ ਨਾਲ ਕੰਮ ਕਰਦੇ ਨੇ। ਹੁਣ ਮੈਂ ਸਪੈਸ਼ਲ ਦਬਾਅ ਪਾ ਕੇ ਤਾਂ ਕਿਹਾ ਸਿਟੀ ਆਫ ਬਰੈਂਪਟਨ, ਕਿਉਂਕਿ ਅਸੀਂ ਬਰੈਂਪਟਨ ਨਾਲ ਸੰਬੰਧਿਤ ਰੱਖਦੇ ਹਾਂ ਜੀ। ਅਸੀਂ ਬਰੈਂਪਟਨ 'ਚ ਰਹਿਣਾ ਵਾ, 1 ਸਾਲ ਰਹਿਣਾ, 2 ਸਾਲ ਰਹਿਣਾ, ਉਹਦੀ ਗੱਲ ਨਹੀਂ ਹੋ ਰਹੀ, ਗੱਲ ਅੱਜ ਦੀ ਹੋ ਰਹੀ ਆ ਵੀ ਤੁਸੀਂ ਅੱਜ ਬਰੈਂਪਟਨ 'ਚ ਰਹਿਣਾ ਵਾ ਤੇ ਤੁਹਾਡੇ ਅਤੇ ਤੁਹਾਡੇ ਭਰਾਵਾਂ ਨੂੰ ਭੈਣਾਂ ਨੂੰ ਤੁਹਾਡੀ ਲੋੜ ਪੈ ਸਕਦੀ ਹੈ ਅੱਜ। ਐਜ਼ ਏ ਵੋਲੰਟੀਅਰ ਤੁਸੀਂ ਸੇਵਾ ਕਰ ਸਕਦੇ ਹੋ। ਐਜ਼ ਏ ਵੋਲੰਟੀਅਰ ਤੁਸੀਂ ਜਿਵੇਂ ਢਿੱਲੋਂ ਸਾਹਿਬ ਨੇ ਕਿਹਾ ਤੁਸੀਂ ਬਿਜ਼ਨਸਮੈਨ ਹੋ, ਟਾਈਮ ਨਹੀਂ ਕੱਢ ਸਕਦੇ ਕੋਈ ਗੱਲ ਨਹੀਂ, ਲੇਕਿਨ ਆਪਦੇ ਦਸਵੰਧ ਦੇ ਤੌਰ ਤੇ ਮਾਇਆ ਕੱਢ ਸਕਦੇ ਹੋ। ਮਾਇਆ ਵੀ ਮੈਨੂੰ ਲੱਗਦਾ ਬਾਹਲੀ ਅਹਿਮੀਅਤ ਨਹੀਂ ਰੱਖਦੀ, ਜਿਹੜੀ ਅਹਿਮੀਅਤ ਰੱਖਦੀ ਆ ਉਹ ਫੂਡ ਆ। ਜਦੋਂ ਫੂਡ ਤੁਹਾਡੇ ਵੱਲੋਂ ਉਸ ਜਗ੍ਹਾ ਤੇ ਪਹੁੰਚੂਗਾ, ਤੁਹਾਡੀ ਆਪਣੀ ਜਿਹੜੀ ਮਹਾਰਾਜ ਕੋਲੇ ਕਮਾਈ ਆ ਉਹ ਆਪੇ ਉੱਥੇ ਮਾਰਕ ਹੋ ਜਾਣਾ ਵਾ, ਉਹਦੀ ਗਾਂਹ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਤੁਸੀਂ ਆਪਦੇ ਵੱਲੋਂ ਆਪਦਾ ਜ਼ਿੰਮੇਵਾਰੀ ਨਿਭਾਉਣੀ ਆ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਹੋ। ਸੋ ਜ਼ਿੰਮੇਵਾਰੀ ਤੁਹਾਡੀ ਆ ਵੀ ਤੁਸੀਂ ਕਿਸ ਲੈਵਲ ਤੇ ਆ ਕੇ ਆਪਦੀ ਮਦਦ ਕਰਦੇ ਹੋ। ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ $100 ਹੀ ਦੇਣੇ ਆ, ਉਹ ਵੀ ਡਿਮਾਂਡ ਨਹੀਂ ਕੀਤੀ ਜਾਂਦੀ ਕਦੇ ਵੀ। $1 ਦੇਣ ਵਾਲਾ ਵੀ ਕੋਈ ਬਹੁਤ ਗਰੀਬ ਨਹੀਂ ਹੁੰਦਾ, $10 ਵਾਲਾ ਬੜਾ ਅਮੀਰ ਨਹੀਂ ਹੁੰਦਾ। ਸੋ ਕਈ ਵਾਰੀ ਗੁਪਤ ਦਾਨ ਐਸਾ ਹੁੰਦਾ ਵਾ, ਉਹ ਚੁੱਪ ਚਪੀਤੇ ਕਰਕੇ ਉਹ ਕੰਮ ਕਰਨ ਵਾਲੇ ਪਾਸੇ ਹੋ ਜਾਂਦੇ। ਇੱਕ ਛੋਟੀ ਜਿਹੀ ਕਹਾਣੀ ਆ, ਮੈਨੂੰ ਪਤਾ ਨਹੀਂ ਉਹ ਰੈਲੇਵੈਂਟ ਹੈਗੀ ਕਿ ਨਹੀਂ ਹੈਗੀ। ਇੱਕ ਸ਼ਾਮ ਨੂੰ ਬੈਠੇ ਸੀ 2-3 ਜਾਣੇ, ਕਿਸੇ ਗੁਰਦੁਆਰੇ ਵਿੱਚ ਸੇਵਾ ਦੀ ਗੱਲ ਹੋ ਰਹੀ ਸੀਗੀ, ਤਾਂ 3 ਦੋਸਤ ਕਹਿ ਰਹੇ ਜੀ ਹਾਂ ਵੀ ਸੇਵਾ ਮੈਂ ਕਰੂੰਗਾ, ਦੂਜਾ ਕਹਿੰਦਾ ਸੇਵਾ ਮੈਂ ਕਰੂੰਗਾ, ਤੀਸਰਾ ਕਹਿੰਦਾ ਸੇਵਾ ਮੈਂ ਕਰੂੰਗਾ। ਸਵੇਰੇ ਉੱਠ ਕੇ ਅਸੀਂ ਸੇਵਾ ਸ਼ੁਰੂ ਕਰਨੀ ਹੈ, ਤਿੰਨਾਂ ਨੇ ਦੇਖਿਆ ਕੌਣ ਕਰਦਾ ਵਾ। ਇੱਕ ਬੰਦਾ ਉੱਥੇ ਚੁੱਪ ਚਪੀਤਾ ਬੈਠਾ ਸੀ, ਉਹ ਤਿੰਨਾਂ ਦੀ ਗੱਲ ਸੁਣ ਰਿਹਾ ਸੀਗਾ, ਤੇ ਉਹ ਸਵੇਰੇ ਜਦੋਂ 3 ਜਾਣੇ ਉੱਥੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਵੀ ਸੇਵਾ ਹੋਈ ਪਈ ਸੀ। ਸੋ ਚੌਥੇ ਬੰਦੇ ਨੇ ਚੁੱਪ ਚਪੀਤੇ ਆ ਕੇ ਸੇਵਾ ਕਰਕੇ ਚਲਾ ਵੀ ਗਿਆ। ਕਿਨੇ ਕਰ ਗਿਆ? ਉਹ 3 ਬੰਦੇ ਉੱਥੇ ਰਹਿ ਗਏ। ਇਹ ਨਹੀਂ ਵੀ ਉਹ ਸੇਵਾ ਨਹੀਂ ਲੱਗੀ, ਸੇਵਾ ਉਹ ਚੌਥੇ ਬੰਦੇ ਲੱਗੀ। ਸਾਨੂੰ ਉਹ ਚੌਥਾ ਬੰਦਾ ਬਣਨ ਦੀ ਲੋੜ ਆ। ਚੁੱਪ ਚਪੀਤੇ ਜਿਹੜੀ ਸੇਵਾ ਕੀਤੀ ਹੈ ਉਹ ਤੁਹਾਡੀ ਸਹੀ ਥਾਂ ਲੱਗਦੀ ਹੁੰਦੀ ਹੈ ਜੀ। ਅਮਨੀਕ ਸਿੰਘ ਜੀ ਕੁਝ ਹੋਰ ਕਹਿਣਾ ਚਾਹੁੰਦੇ ਹੋ? ਹਾਂਜੀ, ਤੇ ਯੂ ਕੈਨ ਆਲਸੋ ਤੁਸੀਂ ਸਿਟੀ ਨੂੰ ਡਾਇਰੈਕਟਲੀ ਵੀ ਕੰਟੈਕਟ ਕਰ ਸਕਦੇ ਹੋ।
ਜੇ ਆਪਣਾ ਡਿਪਾਰਟਮੈਂਟ ਆਫ ਡਿਜ਼ਾਸਟਰ ਮੈਨੇਜਮੈਂਟ ਦੇ ਟਵਿੱਟਰ ਹੈਂਡਲ ਆਲਸੋ BEMO ਟਵਿੱਟਰ 'ਚ ਸਰਚ ਕਰ ਲਓ ਡਿਜ਼ਾਸਟਰ ਮੈਨੇਜਮੈਂਟ ਐਮਰਜੈਂਸੀ ਸੈਂਟਰ ਤੁਸੀਂ ਬਿਲਬੋਰਡ ਵੀ ਦੇਖੇ ਹੋਣੇ ਆ ਸਿਟੀ 'ਚ ਹੁੰਦੇ ਉਹਨਾਂ ਦੇ ਰੈੱਡ ਬਿਲਬੋਰਡ ਤੇ ਯੈਲੋ ਟ੍ਰਾਇੰਗਲ ਸੋ ਉਹ ਏਜੰਸੀ ਹੈ ਸਿਟੀ 'ਚ ਜਿਹੜੀ ਇਸ ਚੀਜ਼ ਨੂੰ ਆਰਗੇਨਾਈਜ਼ ਕਰ ਰਹੀ ਆ ਸੋ ਉਹਦਾ ਵੀ ਹੈਂਡਲ ਮੈਂ ਮੈਂਸ਼ਨ ਕਰਤਾ ਬਿਕਾਜ਼ ਯੂ ਨੋ ਉਹ ਸਾਰਾ ਕੁਝ ਉਹਨਾਂ ਦੇ ਉਪਰਾਲੇ ਨਾਲ ਹੀ ਹੋ ਰਿਹਾ ਜੀ ਸੋ ਅਸੀਂ ਵੀ ਹੈਲਪ ਕਰ ਰਹੇ ਹਾਂ ਤੇ ਇਹ ਰਿਸੋਰਸਿਸ ਜਿੱਦਾਂ ਤੁਸੀਂ ਗੱਲ ਕਰ ਰਹੇ ਸੀ ਫੂਡ ਦੀ ਹੋ ਗਈ ਬਿਜ਼ਨਸਿਸ ਦੀ ਲੋੜ ਆ ਸੋ ਟਾਈਮ ਵੀ ਆਉਂਦਾ ਕਦੇ ਜੇ ਸਿਟੀ ਨੂੰ ਵੀ ਹੁਣ ਪਤਾ ਲੱਗ ਗਿਆ ਹਾਂਜੀ ਇਸ ਚੀਜ਼ 'ਚ ਘਾਟ ਹੈ ਸਾਨੂੰ ਬੈਟਰੀਜ਼ ਹੋ ਗਈਆਂ ਫਲੈਸ਼ ਲਾਈਟਸ ਹੋ ਗਈਆਂ ਨੇ ਹੋਰ ਜਿਹੜੀ ਸਾਨੂੰ ਚੀਜ਼ਾਂ ਸਮਝ ਨਹੀਂ ਆਉਂਦੀ ਪਰ ਉਹ ਪ੍ਰੋਫੈਸ਼ਨਲਸ ਹੈ ਉਹਨਾਂ ਦਾ ਕੰਮ ਹੀ ਇਹ ਹੈ ਕਿ ਆਹ ਚੀਜ਼ਾਂ ਤੁਸੀਂ ਆਰਗੇਨਾਈਜ਼ ਕਰਨੀਆਂ ਰਾਈਟ ਸੋ ਉਹ ਸਾਨੂੰ ਸਹੀ ਸਲਾਹ ਦੇ ਸਕਦੇ ਨੇ ਇਹ ਨਾ ਹੋਵੇ ਕਿ ਸਾਨੂੰ ਪਾਣੀ ਚਾਹੀਦਾ ਆਪਾਂ ਬਿਸਕਿਟ ਹੀ ਦੇਈ ਜਾਣਾ ਆਹ ਚੀਜ਼ ਹੋ ਜਾਂਦੀ ਨੇ ਬਹੁਤ ਵਾਰੀ ਸੋ ਇਸ ਚੀਜ਼ ਨੂੰ ਕੰਟਰੋਲ ਕਰਨ ਲਈ ਜੇ ਆਪਾਂ ਸਿਟੀ ਨਾਲ ਪਾਰਟਨਰਸ਼ਿਪ ਕਰੀਏ ਸੋ ਉਹ ਸਾਡਾ ਜਿਹੜਾ ਮਨ 'ਚ ਹੈ ਕਿ ਹੈਲਪ ਕਰਨੀ ਹੈ ਸੇਵਾ ਲਈ ਕਬੂਲ ਮਹਾਰਾਜ ਨੇ ਕਰਨੀ ਹੈ ਸਾਡੀ ਸਹੀ ਤਰੀਕੇ ਨਾਲ ਵੀ ਸੇਵਾ ਕਰਨੀ ਜ਼ਰੂਰੀ ਹੈ ਸੋ ਸੁਖਿੰਦਰ ਜੀ ਕਲੋਜ਼ਿੰਗ ਨੋਟਸ ਜੀ ਬਸ ਇਹੀ ਹੈ ਜੀ ਜਿਸ ਤਰ੍ਹਾਂ ਸਾਰੇ ਦਰਸ਼ਕਾਂ ਨੂੰ ਪਤਾ ਲੱਗ ਹੀ ਗਿਆ ਕਿ ਇਸ ਜੋ ਪ੍ਰੋਜੈਕਟ ਲਾਈਟ ਹਾਊਸ ਦੇ ਵਿੱਚ ਸਿਰਫ ਸਿਟੀ ਆਫ ਬਰੈਂਪਟਨ ਆਈ ਨੋ ਕਿਉਂਕਿ ਦੁਨੀਆ ਦੇ ਕੋਨੇ-ਕੋਨੇ ਤੋਂ ਇਸ ਟਾਈਮ ਪਰਦੇਸੀ ਟੀਵੀ ਨਾਲ ਲੋਕ ਜੁੜੇ ਹੋਏ ਨੇ ਪਰ ਇਹ ਜਿਹੜਾ ਪ੍ਰੋਜੈਕਟ ਹੈ ਸਿਰਫ ਬਰੈਂਪਟਨ ਸਿਟੀ ਦੇ ਵਿੱਚ ਹੀ ਅਸੀਂ ਲਾਂਚ ਕਰ ਰਹੇ ਹਾਂ ਸੋ ਇਹਦੇ ਲਈ ਆਪਾਂ ਨੂੰ ਜਿੱਥੇ ਵੋਲੰਟੀਅਰਸ ਦੀ ਲੋੜ ਹੈ ਉੱਥੇ ਨਾਲ ਬਿਜ਼ਨਸਮੈਨ ਉਹਨਾਂ ਦੀ ਸਪੋਰਟ ਦੀ ਵੀ ਲੋੜ ਹੈ ਸੋ ਉਹਦੇ ਲਈ ਤੁਸੀਂ ਯੂਨਾਈਟਿਡ 6 ਨੂੰ ਕੰਟੈਕਟ ਕਰ ਸਕਦੇ ਹੋ ਫੋਨ ਨੰਬਰ 9056722245 ਜਾਂ ਜਿਹੜਾ ਆਪਣਾ ਈਮੇਲ ਜਨਰਿਕ ਈਮੇਲ ਹੈ contact@united6.org ਜਾਂ ਡਾਇਰੈਕਟਲੀ ਜੇ ਅਮੀਕ ਸਿੰਘ ਨੂੰ ਕੰਟੈਕਟ ਕਰਨਾ amik.singh@united6.org ਸੋ ਤੁਸੀਂ ਕੀ ਕਹਿਣਾ ਚਾਹੁੰਦੇ ਸਾਡੇ ਯੂਥ ਨੂੰ ਕੀ ਕਹਿਣਾ ਚਾਹੁੰਦੇ ਫਰਸਟ ਐਂਡ ਫੋਰਮੋਸਟ ਮੈਂ ਸਾਰਿਆਂ ਨੂੰ ਸਿਟੀ ਆਫ ਬਰੈਂਪਟਨ ਜਿਹੜੇ ਬਰੈਂਪਟਨ ਦੇ ਨਿਵਾਸੀ ਨੇ ਮੇਰੀ ਏਜ ਦੇ ਨੇ ਮੇਰੇ ਤੋਂ ਛੋਟੇ ਨੇ ਜਾਂ ਮੇਰੇ ਤੋਂ ਬੜੇ ਨੇ ਇਹਦੇ 'ਚ ਸਾਡਾ ਫਰਜ਼ ਬਣਦਾ ਕਿ ਇਹ ਸਾਡੀ ਸਿਟੀ ਆ ਵੀ ਓਨ ਲਾਈਕ ਓਨਰਸ਼ਿਪ ਇਨ ਦਿਸ ਸਿਟੀ ਸੋ ਸਾਨੂੰ it proud feel hona chahiye ki we're from Brampton a lot of places in Canada don't have the people that we have here that the state of there's a culture of the city that we have here so we have to represent it and you know we always say kuthe hoye aap Toronto de so sometimes we got to stick up you know I'm from Brampton so you just have to get out of that make our own forge our own identity and have that sense ki ਆਪਾਂ ਬਰੈਂਪਟਨ ਨੂੰ represent ਕਰ ਰਹੇ ਹਾਂ so ਸਾਡੀ ਜਿਹੜੀ youth ਹੈ boys and girls by the way I want girls to come out here too because we need both genders to represent in this because you know sometimes we don't have the same perspective as they have so we need their input it's needed so I want them to come out and they need to be leaders too and show us that you know we accept their leadership position so that's my message everybody come out and sign up with the emergency disaster management lighthouse program so ਕਿਸੇ ਵੀ ਪ੍ਰੋਗਰਾਮ ਦੀ ਜਾਣਕਾਰੀ ਲੈਣੀ ਹੈ ਤੁਸੀਂ ਮੇਰੇ ਨਾਲ ਜਿਹੜਾ ਸਕਰੀਨ ਤੇ ਨੰਬਰ ਦੱਸਿਆ 647 933 1313 ਤੇ ਕਾਲ ਕੀਤੀ ਜਾ ਸਕਦੀ ਹੈ ਜੀ ਸੋ ਪੂਰੇ ਅੱਧੇ ਘੰਟੇ ਬਾਅਦ ਅਗਲਾ ਪਰਿਵਾਰਕ ਸਾਂਝ ਪ੍ਰੋਗਰਾਮ 'ਚ ਫਿਰ ਤੁਹਾਡੇ ਦਰਸ਼ਨ ਕਰਾਂਗੇ ਜੀ ਸੋ ਕੁੰਦਰ ਸਿੰਘ ਜੀ ਲਈ ਆ ਗਿਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ